ਜੇ ਅਸੀਂ ਬ੍ਰਹਿਮੰਡ ਦੀ ਵਿਸ਼ਾਲਤਾ ਦੀ ਗੱਲ ਕਰੀਏ ਨਾ ਤੇ ਤੁਸੀਂ ਨਿਊਟਨ ਦਾ ਨਾਮ ਸੁਣਿਆ ਹੋਣਾ। ਇੱਕ ਬੜੇ ਮਹਾਨ ਵਿਗਿਆਨਿਕ ਹੋਏ ਨੇ ਜਿਨ੍ਹਾਂ ਨੇ ਗ੍ਰੈਵਿਟੀ ਦੀ ਖੋਜ ਕੀਤੀ ਸੀ। ਉਹਨਾਂ ਦਾ ਨਾ ਇੱਕ ਬੜਾ ਪਿਆਰਾ ਉਹਨਾਂ ਦੇ ਲਿਖੇ ਹੋਏ ਬੋਲ ਨੇ, ਸ਼ਬਦ ਨੇ, ਜਿਹੜੇ ਇਸ ਬ੍ਰਹਿਮੰਡ ਦੀ ਵਿਸ਼ਾਲਤਾ ਦੇ ਬਾਰੇ ਸਾਨੂੰ ਕੁਝ ਗਿਆਨ ਦਿੰਦੇ ਨੇ। ਉਹ ਕਹਿੰਦੇ ਨੇ ਕਿ ਲੋਕ ਭਾਵੇਂ ਨਾ ਮੇਰੇ ਬਾਰੇ ਕੁਝ ਮਰਜ਼ੀ ਸੋਚਦੇ ਹੋਣ ਵੀ ਨਿਊਟਨ ਬੜਾ ਮਹਾਨ ਹੈ, ਨਿਊਟਨ ਨੇ ਬੜੀ ਖੋਜ ਕੀਤੀ ਹੈ, ਬੜਾ ਵੱਡਾ ਅਵਿਸ਼ਕਾਰ ਕਰ ਲਿਆ ਨਿਊਟਨ ਨੇ, ਪਰ ਕਹਿੰਦੇ ਮੈਂ ਨਾ ਆਪਣੇ ਬਾਰੇ ਪਤਾ ਕੀ ਸੋਚਦਾ। ਨਿਊਟਨ ਕਹਿੰਦਾ ਹੈ ਮੈਂ ਆਪਣੇ ਬਾਰੇ ਇਹ ਸੋਚਦਾ ਵੀ ਜਿਵੇਂ ਇੱਕ ਛੋਟਾ ਜਿਹਾ ਬੱਚਾ ਸਮੁੰਦਰ ਦੇ ਕਿਨਾਰੇ ਤੇ ਘੁੰਮ ਰਿਹਾ ਹੋਏ ਤੇ ਉਹਨੂੰ ਸਮੁੰਦਰ ਦੇ ਕਿਨਾਰੇ ਤੇ ਘੁੰਮਦਿਆਂ ਘੁੰਮਦਿਆਂ ਕੋਈ ਸਿੱਪੀ ਲੱਭ ਜਾਏ, ਕੋਈ ਉਹਨੂੰ ਚਮਕਦਾ ਪੱਥਰ ਲੱਭ ਜਾਏ, ਕੋਈ ਛੋਟੀ ਮੋਟੀ ਚੀਜ਼ ਲੱਭ ਜਾਏ, ਉਹ ਉਹਨੂੰ ਚੁੱਕ ਲਵੇ, ਆਪਣੀ ਤਲੀ ਤੇ ਧਰ ਲਵੇ। ਇੱਕ ਪਾਸੇ ਉਹ ਛੋਟੀ ਜਿਹੀ ਕੀਮਤੀ ਚੀਜ਼ ਉਹਨੂੰ ਲੱਭੀ ਹੈ ਤੇ ਦੂਜੇ ਪਾਸੇ ਵਿਸ਼ਾਲ ਸਮੁੰਦਰ ਹੈ। ਹੁਣ ਜੇ ਉਹ ਬੱਚਾ ਮਾਣ ਕਰ ਲਵੇ ਵੀ ਮੈਂ ਸਾਰਾ ਕੁਝ ਹੀ ਲੱਭ ਲਿਆ, ਸਾਰਾ ਕੁਝ ਮੈਂ ਤਲੀ ਤੇ ਟਿਕਾ ਲਿਆ, ਕਹਿੰਦੇ ਨਹੀਂ, ਉਹ ਤੇ ਬੜੀ ਛੋਟੀ ਚੀਜ਼ ਹੈ, ਉਹ ਤੇ ਇੱਕ ਰੇਤ ਦੇ ਕਣ ਜਿੱਡੀ ਚੀਜ਼ ਹੈ, ਉਹਦੇ ਸਾਹਮਣੇ ਤੇ ਵਿਸ਼ਾਲ ਮਾਰੂਥਲ ਹੈ। ਔਰ ਦੂਜੇ ਪਾਸੇ ਜੇ ਕੋਈ ਛੋਟੀ ਮੋਟੀ ਸਿੱਪੀ ਲੱਭ ਗਈ, ਚਮਕਦਾ ਪੱਥਰ ਲੱਭ ਗਿਆ, ਤੇ ਦੂਜੇ ਪਾਸੇ ਵਿਸ਼ਾਲ ਜੋ ਹੈ ਉਹ ਸਮੁੰਦਰ ਹੈ। ਤੇ ਨਿਊਟਨ ਨੇ ਗੱਲ ਕਹੀ ਸੀ, ਕਹਿੰਦੇ ਜੋ ਹੁਣ ਤੱਕ ਮੈਂ ਖੋਜ ਕੀਤੀ ਹੈ, ਜਿੰਨਾ ਕੁ ਮੈਨੂੰ ਗਿਆਨ ਆਇਆ ਹੁਣ ਤੱਕ ਬ੍ਰਹਿਮੰਡ ਦੇ ਬਾਰੇ, ਉਹਦੀ ਕੁਦਰਤ ਦੇ ਬਾਰੇ, ਉਹ ਇੰਝ ਹੀ ਹੈ ਵੀ ਜਿਵੇਂ ਕਿਸੇ ਸਮੁੰਦਰ ਦੇ ਕਿਨਾਰੇ ਖੇਡਦੇ ਹੋਏ ਬੱਚੇ ਨੂੰ ਕੋਈ ਛੋਟੀ ਮੋਟੀ ਚੀਜ਼ ਲੱਭ ਜੇ, ਬਾਕੀ ਤੇ ਦੂਜੇ ਪਾਸੇ ਵਿਸ਼ਾਲ ਉਹਦਾ ਬ੍ਰਹਿਮੰਡ ਹੈ, ਉਹਦੀ ਕੁਦਰਤ ਹੈ, ਜਿਹਦਾ ਕੋਈ ਅੰਤ ਹੀ ਨਹੀਂ ਪਾਇਆ ਜਾ ਸਕਦਾ, ਔਰ ਛੋਟੀ ਮੋਟੀ ਚੀਜ਼ ਤੇ ਕੋਈ ਮਾਣ ਵੀ ਨਹੀਂ ਕੀਤਾ ਜਾ ਸਕਦਾ। ਨਿਊਟਨ ਵਰਗਾ ਇੱਕ ਮਹਾਨ ਵਿਗਿਆਨਿਕ ਉਹਦੀ ਕੁਦਰਤ ਔਰ ਉਹਦੇ ਬ੍ਰਹਿਮੰਡ ਦੇ ਬਾਰੇ ਇਹ ਗੱਲ ਕਹਿੰਦਾ ਵੀ ਜਿਹਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਔਰ ਕਿਹਾ ਜਾਂਦਾ ਕਿ ਨਿਊਟਨ ਉਹ ਆਪਣੇ ਜੀਵਨ ਦੇ ਵਿੱਚ ਜਦੋਂ ਉਹਨਾਂ ਨੇ ਖੋਜਾਂ ਕਰ ਲਈਆਂ, ਹੰਕਾਰ ਦੀ ਜਗ੍ਹਾ ਤੇ ਉਹ ਬਹੁਤ ਜ਼ਿਆਦਾ ਹੰਬਲ ਹੋ ਗਏ ਸਨ, ਨਿਮਰਤਾ 'ਚ ਆ ਗਏ ਸਨ। ਕਿਉਂਕਿ ਬੰਦਾ ਜਿਵੇਂ ਜਿਵੇਂ ਖੋਜਦਾ ਜਾਂਦਾ ਨਾ, ਉਵੇਂ ਉਵੇਂ ਉਹ ਨਿਮਰਤਾ 'ਚ ਆਉਂਦਾ ਜਾਂਦਾ, ਨੀਵਾਂ ਹੁੰਦਾ ਜਾਂਦਾ। ਜਿਵੇਂ ਜਿਵੇਂ ਭਾਂਡਾ ਭਰਦਾ ਜਾਂਦਾ ਹੋਰ ਨੀਵਾਂ ਹੁੰਦਾ ਜਾਂਦਾ। ਜਿਵੇਂ ਇੱਕ ਸੰਤ ਦਾ ਰਸਤਾ ਹੈ ਨਾ, ਗੁਰਮੁਖ ਦਾ ਰਸਤਾ ਹੈ। ਗੁਰਮੁਖ ਸੰਤ ਕੀ ਹੈ? ਜਿਹੜਾ ਇਸ ਕਾਇਨਾਤ ਵਿੱਚੋਂ ਰੱਬ ਦੀ ਖੋਜ ਕਰਦਾ ਹੈ। ਤੇ ਜਿਹੜਾ ਸਾਇੰਟਿਸਟ ਹੈ, ਵਿਗਿਆਨਿਕ ਕੀ ਹੈ? ਉਹ ਵੀ ਤੇ ਖੋਜ ਹੀ ਕਰਦਾ ਨਾ। ਔਰ ਜਦੋਂ ਉਹ ਵੀ ਖੋਜ ਕਰਦਾ ਜਾਂਦਾ ਹੈ, ਉਹਦੀ ਵੀ ਇੱਕ ਅਵਸਥਾ ਇਸ ਤਰ੍ਹਾਂ ਦੀ ਬਣ ਜਾਂਦੀ ਹੈ, ਉਹ ਨਿਮਰਤਾ ਚਲਿਆ ਜਾਂਦਾ, ਉਹ ਝੁਕ ਜਾਂਦਾ। ਜਦੋਂ ਕੁਝ ਮਿਲ ਜਾਂਦਾ ਉਹ ਝੁਕ ਜਾਂਦਾ। ਤੇਰੀ ਖਬਰ पूछूं तो किससे पूछूं, जिसे कुछ खबर है वो अपने आप से ही बेखबर है। तेरी खबर ਪੁੱਛਾਂ ਤੇ ਕਿਹਨੂੰ ਪੁੱਛਾਂ, ਕਿਉਂਕਿ ਜਿੰਨੂੰ ਤੇਰੀ ਖਬਰ ਮਿਲ ਗਈ ਉਹ ਆਪਣੇ ਆਪ ਤੋਂ ਹੀ ਬੇਖਬਰ ਹੋ ਗਿਆ, ਉਹ ਦੱਸਣ ਜੋਗਾ ਰਿਹਾ ਹੀ ਨਹੀਂ। ਨਾਨਕ ਕਥਨਾ ਕਰੜਾ ਸਾਰ, ਜ਼ਬਾਨ ਛੋਟੀ ਪੈ ਜਾਂਦੀ ਹੈ, ਸ਼ਬਦ ਛੋਟੇ ਪੈ ਜਾਂਦੇ ਨੇ, ਜ਼ਬਾਨ ਬਿਆਨ ਕਰਨ ਜੋਗੀ ਹੀ ਨਹੀਂ ਰਹਿੰਦੀ। ਲੇਖਾ ਹੋਏ ਤਾਂ ਲਿਖੀਏ, ਲੇਖਾ ਹੋਏ ਵਿਨਾਸ਼, ਜ਼ਬਾਨ ਕੁਝ ਬਿਆਨ ਕਰ ਹੀ ਨਹੀਂ ਸਕਦੀ। ਕਿਉਂਕਿ ਜਦੋਂ ਹੀ ਕੁਝ ਪਤਾ ਚੱਲਦਾ ਹੈ, ਜਿਵੇਂ ਜਿਵੇਂ ਪਤਾ ਚੱਲਦਾ ਜਾਂਦਾ ਹੈ ਖੋਜ ਕਰਦਿਆਂ ਕਰਦਿਆਂ, ਤੇ ਨਾਲ ਦੀ ਨਾਲ ਇਹ ਵੀ ਪਤਾ ਚੱਲਦਾ ਜਾਂਦਾ ਕਿ ਮੈਨੂੰ ਕੁਝ ਵੀ ਨਹੀਂ ਪਤਾ। ਔਰ ਪਤਾ ਪਾ ਕੇ, ਲੱਭ ਲੱਭ ਕੇ ਅਖੀਰ ਵਿੱਚ ਇਹ ਲੱਭਦਾ ਕਿ ਮੈਂ ਤੇ ਕੁਝ ਵੀ ਨਹੀਂ ਜਾਣਦਾ। ਜਿੱਦਣ ਪਹਿਲਾ ਕਦਮ ਪੁੱਟਿਆ ਸੀ ਨਾ, ਲੱਗਦਾ ਸੀ ਮੈਂ ਬਹੁਤ ਕੁਝ ਜਾਣ ਲਿਆ, ਮੈਂ ਕੁਦਰਤ ਬਾਰੇ, ਰੱਬ ਬਾਰੇ ਬਹੁਤ ਕੁਝ ਜਾਣ ਲਿਆ। ਔਰ ਜਿੱਦਣ ਲੱਭਦਿਆਂ ਲੱਭਦਿਆਂ, ਖੋਜਦਿਆਂ ਖੋਜਦਿਆਂ ਬਹੁਤ ਅੱਗੇ ਗਏ, ਤੇ ਜਿਹੜੀ ਸਭ ਤੋਂ ਵੱਡੀ ਸੱਟ ਵੱਜੀ, ਜਿਹੜਾ ਸਭ ਤੋਂ ਵੱਡਾ ਪਤਾ ਲੱਗਿਆ, ਖਬਰ ਮਿਲੀ, ਉਹ ਇਹ ਸੀ ਕਿ ਮੈਂ ਕੁਝ ਵੀ ਨਹੀਂ ਜਾਣਿਆ। ਕਿਉਂਕਿ ਮੇਰੀ ਸਮਝ ਬੜੀ ਛੋਟੀ ਹੈ, ਮੇਰੀ ਮੱਤ ਬੜੀ ਛੋਟੀ ਹੈ, ਤੇ ਉਹਦੀ ਕੁਦਰਤ ਬਣਾਇਆ ਹੋਇਆ ਉਹਦਾ ਬ੍ਰਹਿਮੰਡ ਵਿਸ਼ਾਲ ਹੈ, ਉਹਦਾ ਅੰਤ ਕੁਝ ਪਾਇਆ ਹੀ ਨਹੀਂ ਜਾ ਸਕਦਾ। ਸੋ ਜਿਹੜੇ ਹੰਕਾਰ ਕਰਦੇ ਨੇ, ਜਿਹੜੇ ਦਾਅਵੇ ਕਰਦੇ ਨੇ, ਉਹ ਮੱਤ ਬੜੀ ਛੋਟੀ ਹੁੰਦੀ ਹੈ। ਹੁਣ ਕਈ ਲੋਕ ਉਹ ਹੁੰਦੇ ਨੇ ਜੋ ਸਭ ਤੋਂ ਪਹਿਲਾਂ ਤਰਕ ਹੀ ਧਰਮ ਤੇ ਕਰਦੇ ਨੇ, ਤਰਕ ਹੀ ਗੁਰਬਾਣੀ ਤੇ ਕਰਦੇ ਨੇ। ਉਹਨਾਂ ਨੂੰ ਮੈਂ ਅਲਬਰਟ ਆਇਨਸਟੀਨ ਦਾ ਇਹ ਬੋਲ ਯਾਦ ਕਰਵਾਉਣਾ ਚਾਹੁੰਦਾ, ਜਿਹੜੇ ਕਹਿੰਦੇ ਨੇ ਨਾ ਵੀ ਸਾਇੰਸ ਹੀ ਸਾਰਾ ਕੁਝ ਹੈ, ਧਰਮ ਕੁਛ ਨਹੀਂ ਹੈਗਾ, ਸਭ ਕੁਝ ਸਾਇੰਸ ਹੀ ਹੈ। ਆਇਨਸਟੀਨ ਤੋਂ ਵੱਡਾ ਤੇ ਕੋਈ ਵਿਗਿਆਨਿਕ ਨਹੀਂ ਨਾ ਜਿਹੜੇ ਤਰਕ ਕਰਦੇ ਨੇ। ਆਇਨਸਟੀਨ ਇੱਕ ਮਹਾਨ ਵਿਗਿਆਨਿਕ ਹੋਏ ਨੇ, ਤੇ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਵਿਗਿਆਨ ਹੈ ਨਾ, ਉਹ ਧਰਮ ਬਿਨਾਂ ਲੰਗੜੀ ਹੈ, ਤੇ ਜਿਹੜਾ ਧਰਮ ਹੈ ਉਹ ਵਿਗਿਆਨ ਬਿਨਾਂ ਅੰਨਾ ਹੈ। ਜੇ ਵਿਗਿਆਨ ਧਰਮ ਤੋਂ ਬਿਨਾਂ ਚੱਲੇਗੀ ਤੇ ਉਹ ਲੰਗੜੀ ਹੈ।
ਧਰਮ ਨਾਲ ਹੀ ਚੱਲੇਗਾ, ਤੇ ਜਿਹੜਾ ਧਰਮ ਹੈ ਜਿਹਦੇ 'ਚ ਵਿਗਿਆਨ ਨਹੀਂ, ਉਹ ਫਿਰ ਅੰਧ ਵਿਸ਼ਵਾਸ ਹੀ ਬਣ ਕੇ ਰਹਿ ਜਾਂਦਾ ਹੈ। ਹੁਣ ਆਇਨਸਟੀਨ ਆਪਣੇ ਆਪ ਵਿੱਚ ਇੱਕ ਵੱਡੇ ਵਿਗਿਆਨਿਕ ਨੇ, ਮਹਾਨ ਵਿਗਿਆਨਿਕ ਹੋਏ ਨੇ, ਤੇ ਉਹਨਾਂ ਦੇ ਬੋਲ ਨੇ ਵੀ ਵਿਗਿਆਨ ਜਿਹੜਾ ਉਹ ਧਰਮ ਤੋਂ ਬਿਨਾਂ ਲੰਗੜਾ ਹੈ। ਜਿਹੜੇ 2 ਅੱਖਰ ਪੜ੍ਹ ਕੇ ਸਭ ਤੋਂ ਪਹਿਲਾਂ ਧਰਮ ਤੇ ਤਰਕ ਕਰਦੇ ਨੇ ਨਾ, ਗੁਰਬਾਣੀ ਤੇ ਤਰਕ ਕਰਦੇ ਨੇ, ਉਹਨਾਂ ਨੂੰ ਆਇਨਸਟੀਨ ਦੇ ਆਹ ਬੋਲ ਜਿਹੜੇ ਨੇ ਉਹ ਪੜ੍ਹ ਲੈਣੇ ਚਾਹੀਦੇ ਨੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।